ਵੀਅਰਡ ਲੱਗਦਾ ਸੀ ਆਈ ਥਿੰਕ ਲੋਕਾਂ ਨੂੰ ਉਸ 2010 2011 ਚ ਲੋਕਾਂ ਕਹਿੰਦੇ ਤੁਸੀਂ ਹੋਮ ਸਕੂਲਿੰਗ ਕਰ ਰਹੇ ਹੋ, ਤੁਸੀਂ ਰੈਗੂਲਰ ਬੱਚੇ ਨੂੰ ਰੈਗੂਲਰ ਸਕੂਲ ਚ ਪਾਓ। ਮੈਂ ਤਾਂ ਉਹਦੇ ਫਨ ਚ ਸਟਾਰਟ ਕੀਤਾ ਸੀਗਾ। ਗ੍ਰੇਡ 8 ਐਂਡ ਗ੍ਰੇਡ 9 ਨੂੰ ਮਿਲਾ ਕੇ ਮੈਂ 6 ਮਹੀਨੇ ਚ ਖਤਮ ਕਰਤਾ ਸੀ। ਵਾਹ 3 ਸਾਲ ਅੱਗੇ ਲੰਘ ਗਏ ਤੁਸੀਂ। ਹਾਂਜੀ। I want to be like the other kids. ਮੈਂ high school ਕਰਨੀ ਹੈ। And then I saw that a 19 ਸਾਲ ਦੀ dental hygiene ਕਰ ਲਈ। I was like, you know what? And she's 5 years older than me. So I was like, you know what? ਮੈਂ ਵੀ ਕੁਝ ਕਰਾਂ। 15 ਸਾਲ ਦਾ ਬੱਚਾ ਤਾਂ ਇਸ ਤਰ੍ਹਾਂ ਇਮੇਜਿਨ ਨਹੀਂ ਕਰ ਸਕਦਾ ਕਿ ਤੁਹਾਡੇ ਡੈਡੀ ਮੰਮੀ ਤੁਹਾਨੂੰ ਪਲਾਨ ਕਰਦੇ ਸੀ। ਮਾਈਂਡਸੈਟ ਥੋੜ੍ਹਾ ਜਿਹਾ ਅਲੱਗ ਸੀ ਡਿਫਰੈਂਟ ਬੱਚਿਆਂ ਨਾਲੋਂ। ਫੋਰ ਐਗਜ਼ਾਮਪਲ ਜੇ ਅਸੀਂ ਗ੍ਰੇਡ 1 ਚ ਅਸੀਂ ਜਾ ਰਹੇ ਹਾਂ ਅਗਲੇ ਸਾਲ, ਅਸੀਂ ਉਹਦੀ ਪੜ੍ਹਾਈ ਸਮਰ 'ਚ ਹੀ ਸਟਾਰਟ ਕਰ ਦਿੰਦੇ ਸੀ। ਬਾਕੀ ਦੀਆਂ ਐਕਟੀਵਿਟੀਜ਼ ਬਾਰੇ ਤੁਹਾਨੂੰ ਪਤਾ, ਕੋਈ ਫਿਲਮਾਂ ਦੇਖਣ ਦਾ ਸ਼ੌਕ, ਨੱਚਣ ਗਾਉਣ ਦਾ ਸ਼ੌਕ, ਭੰਗੜਾ ਪਾਉਣ ਦਾ ਸ਼ੌਕ, ਡਾਂਸਿੰਗ ਦਾ, ਬੇਕਿੰਗ ਦਾ, ਕੁਕਿੰਗ ਦਾ ਸਾਰਾ ਸ਼ੌਕ। ਮੋਸਟ ਲਾਈਕ 300 ਆਵਰਸ ਆਫ ਵੋਲੰਟੀਅਰ ਸਰਵਿਸ ਕੀਤਾ ਸੀ ਆਪਣੀ 2 ਸਾਲਾਂ ਦੇ ਵਿੱਚ। ਤੁਸੀਂ ਜ਼ੁੰਬਾ ਕਲਾਸਿਸ ਕਰਦੇ ਆ, ਟਾਈਕਵਾਂਡੋ ਕਰਦੇ ਆ। ਮੈਂ ਜੌਬ ਵੀ ਕਰਦੀ ਹੁੰਦੀ ਸੀਗੀ। ਆਈ ਯੂਜ਼ਡ ਟੂ ਵਰਕ ਐਟ ਮੈਕਡੋਨਲਡਸ ਐਟ 16। ਘਰੇ ਰਹਿ ਕੇ ਥੋੜੇ ਟਾਈਮ 'ਚ ਵੱਧ ਅਚੀਵਮੈਂਟ ਇਸ ਕਰਕੇ ਕਰ ਲਈ ਕਿ ਤੁਸੀਂ ਆਪਣੇ ਤਰੀਕੇ ਨਾਲ ਪੜ੍ਹਦੇ ਸੀ। ਮੈਂ ਹਾਈ ਸਕੂਲ 2 ਸਾਲ ਗਈ ਸੀ। The students over there, they were kind of tired. 8 ਵਜੇ ਅਸੀਂ ਕਿਉਂ ਆਏ ਹੈ? ਉਹਦਾ like their brain is not working at that time. They're like, ਹਾਂ ਅਸੀਂ ਸਕੂਲ ਜਾਣਾ। They kind of think like ਅਸੀਂ ਸਕੂਲ ਨਹੀਂ ਜਾਣਾ। It's like kind of like a chore. ਸਾਡੇ ਅੱਜ ਸਟੂਡੀਓਜ਼ ਦੇ ਵਿੱਚ 2 ਬੱਚੀਆਂ ਨੇ ਆਉਣਾ ਹੈ ਜਿਹੜੀਆਂ ਬਹੁਤ ਕਾਬਲ ਨੇ ਪੜ੍ਹਨ ਲਿਖਣ ਲਈ। ਉਹਨਾਂ ਨੇ ਆਪਣੀ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਔਰ ਉਹਨਾਂ ਦੇ ਵਿੱਚ ਸਿਮਰਤ ਕੌਰ ਪੰਨੂ ਅਤੇ ਨਵਨੀਤ ਕੌਰ ਪੰਨੂ ਦੋਨੋਂ ਸਕੀਆਂ ਭੈਣਾਂ ਨੇ ਔਰ ਇਹਨਾਂ ਦੇ ਘਰੇ ਐਕਡੈਮਿਕ ਮਾਹੌਲ ਉਹਨਾਂ ਦੇ ਮਾਤਾ ਪਿਤਾ ਨੇ ਪੈਦਾ ਕੀਤਾ ਹੈ ਜਿਸ ਦੇ ਸਦਕਾ ਉਹ ਇਹ ਅਚੀਵਮੈਂਟਸ ਕਰ ਸਕੀਆਂ ਨੇ। ਅੱਜ ਉਹਨਾਂ ਨਾਲ ਗੱਲਬਾਤ ਹੋਏਗੀ ਔਰ ਦੂਸਰੇ ਬੱਚਿਆਂ ਲਈ ਵੀ ਉਹ ਇੱਕ ਪ੍ਰੇਰਨਾ ਸਰੋਤ ਹੋ ਸਕਦੇ ਹਨ। ਨਵਨੀਤ ਪੰਨੂ ਜੀ ਤੇ ਸਿਮਰਤ ਪੰਨੂ ਜੀ ਆਇਆਂ ਨੂੰ। ਥੈਂਕ ਯੂ ਸੋ ਮਚ ਮਿਸਟਰ ਤਿੰਦ। ਤੁਹਾਡੇ ਬਾਰੇ ਪਹਿਲਾਂ ਮੈਂ ਜਾਣਨਾ ਚਾਹੁੰਦਾ, ਸਿਮਰਨ ਕੌਰ ਪੰਨੂ, ਤੁਸੀਂ 18 ਸਾਲ ਦੀ ਉਮਰ 'ਚ ਬੈਚਲਰ ਡਿਗਰੀ ਕਿਵੇਂ ਕਰ ਲਈ? Actually, so first start ਕੀਤਾ ਮੈਂ actually high school early finish ਕੀਤਾ at the age of 15. So because COVID the mahal see and I was in grade 10. So I was like, you know what, everyone's doing it online. मैं भी थोड़ा जा करती हूँ and see how it is. So मैं grade 10 I was doing online. मैं थोड़ा जा grade 11 courses भी करते पे सी and then I was like, oh, okay, you know, finish हो गई. So let's keep going. And then by December I finished my grade 12 in 2020. Then 2021 मैं first year courses ਕੀਤੀ ਹੈ। So because ਮੈਨੂੰ ਪਤਾ ਸੀ I wanted to go in to dental hygiene as well. So मैं first year courses ਕੀਤੀ ਆ 2021 ਚ। I finished it by August time of 2021. And then I went into my dental hygiene program. Got my dental hygiene diploma 2023 ਚ August ਮੈਂ graduate ਹੋਈ dental hygiene ਤੋਂ। ਮੈਂ few courses ਕੀਤੀ ਹੈ to get my bachelor's। 18 ਸਾਲ ਦੀ ਹੁਣੇ December ਚ ਮੈਂ dental bachelor's ਕੀਤੀ ਹੈ। ਕੋਵਿਡ ਦਾ ਟਾਈਮ ਸੀ, ਉਦੋਂ ਕਰੋਨਾ ਵਾਇਰਸ ਫੈਲ ਗਿਆ, ਲੋਕ ਘਰੋਂ ਬਾਹਰ ਨਹੀਂ ਸੀ ਜਾ ਸਕਦੇ। ਤੁਹਾਨੂੰ ਹੈਲਪ ਮਿਲੀ ਉੱਥੋਂ? ਹਾਂ ਐਕਚੁਅਲੀ ਬਿਕਾਜ਼ ਸਾਰੇ ਘਰੇ ਸੀ, ਅਸੀਂ ਕੁਛ ਕਰ ਵੀ ਨਹੀਂ ਸਕਦੇ। I'm like ਸਾਡੇ ਕੋਲ ਕੀ ਲੈਪਟਾਪ ਹੈਗਾ, ਕਮਰਾ ਹੈਗਾ, ਅਸੀਂ ਓਕੇ ਥੋੜ੍ਹਾ ਜਿਹਾ ਪੜ੍ਹ ਲਈਏ ਰਾਈਟ। ਹੋਰ ਕੀ ਕਰਨਾ ਸੀ, ਬਾਹਰ ਨਹੀਂ ਜਾ ਸਕਦੇ, ਸਕੂਲ ਅਸੀਂ ਜਾ ਨਹੀਂ ਸਕਦੇ। ਸੋ ਆਈ ਵਾਸ ਲਾਈਕ ਯੂ ਨੋ ਵਾਟ, ਕਰਦੇ ਹਾਂ ਥੋੜ੍ਹਾ ਜਿਹਾ। ਪਰ ਆਮ ਤੌਰ 'ਤੇ ਜਿਹੜੇ ਬੱਚੇ ਆ, ਪੇਰੈਂਟਸ ਵੀ ਉਹਨਾਂ ਨੂੰ ਇਹੀ ਦੱਸਦੇ ਆ ਵੀ ਡਾਕਟਰ ਬਣਨਾ ਤੁਸੀਂ। ਹੁਣ ਡਾਕਟਰ ਬਣਨ ਦਾ ਸਾਡੇ ਭਾਰਤੀ ਪੇਰੈਂਟਸ ਦਾ ਇੱਕ ਟੀਚਾ ਜਾਂ ਤੁਸੀਂ ਸਮਝ ਲਓ ਖੁਆਬ ਵੀ ਆ। ਤੁਸੀਂ ਹਾਈਜੀਨ ਡੈਂਟਲ ਨੂੰ, ਤੁਸੀਂ ਮੇਰੇ ਖਿਆਲ ਡੈਂਟਲ ਸਾਇੰਸ ਨੂੰ ਤਰਜੀਹ ਦਿੱਤੀ ਆ, ਪ੍ਰੈਫਰੈਂਸ ਦਿੱਤੀ ਹੈ, ਕੀ ਵਜ੍ਹਾ ਸੀ? ਮੇਰੀ ਭੈਣ ਫਰਸਟ ਗਈ ਸੀ ਡੈਨੋ ਹਾਈਜੀਨ 'ਚ। ਮੈਂ ਥੋੜ੍ਹਾ ਜਿਹਾ ਕੰਮ ਹੀ ਕੀਤਾ ਸੀ ਡੈਨੋ ਆਫਿਸ 'ਚ ਪਹਿਲਾਂ। ਸੋ ਆਮ ਲਾਈਕ ਯੂ ਨੋ ਵਾਟ, ਇਹ ਚੰਗਾ ਹੈ। ਸੋ I like it. I like working with people. I love talking. And then I love educating about, you know, their dental, like their health and everything. And I always wanted to do something where I helped people. So I was like, you know, dental hygiene theek hai. It's a good learning area as well. So I was like, you know what, let's do dental hygiene. And it was 3 saal da si, sara kuch mila ke diploma milna. So I was like, you know what, let's do it. Yeah. ਨਵਨੀਤ ਜੀ ਆਇਆਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ। ਤੁਸੀਂ ਵੀ ਆਪਣੀ ਸਟੋਰੀ ਦੱਸੋ ਫਿਰ। ਤੁਸੀਂ ਵੀ ਡੈਂਟਲ ਹਾਈਜੀਨ ਦੀ ਹੀ ਕੀਤੀ ਹੈ?
ਇਹ ਗੱਲ ਮੈਂ ਡੈਫੀਨਿਟਲੀ ਕਹੂੰਗੀ ਕਿ ਅਸੀਂ ਦੋਨੋਂ ਇੱਕੋ ਘਰ 'ਚ, ਪਰ ਸਾਡੀ ਜਰਨੀ ਥੋੜ੍ਹੀ ਡਿਫਰੈਂਟ ਸੀ ਸਾਡੇ ਦੋਨਾਂ ਦੀ। ਬੈਲਸ ਮੈਂ ਤਾਂ ਸਟਾਰਟ ਕੀਤਾ ਸੀਗਾ, ਐਂਡ ਆਈ ਥਿੰਕ ਇਹ ਸਾਡਾ ਥੋੜ੍ਹਾ ਜਿਹਾ ਛੇਤੀ ਕਰਨ ਦਾ ਸਟਾਰਟ ਮੇਰੇ ਆਈ ਥਿੰਕ ਪਹਿਲਾਂ ਖਾਲਸਾ ਸਕੂਲ 'ਚ ਹੀ ਸੀਗਾ, ਵਿਚ ਇਜ਼ ਫਨੀ। ਮੈਂ 6 ਸਾਲ ਖਾਲਸਾ ਸਕੂਲ ਗਈ ਸੀ, ਕਿੰਡਰਗਾਰਟਨ ਟੂ ਗ੍ਰੇਡ 6 ਤੱਕ। ਅੱਛਾ ਜੀ। ਤੇ ਤਾਂ ਹੀ ਪੰਜਾਬੀ ਨਹੀਂ ਵਧੀਆ ਹੈ ਦੇਖ ਲਓ ਤੁਸੀਂ। ਪਰ ਜਦੋਂ ਕੀਰਤਨ ਵੀ ਕਰ ਲੈਂਦੇ ਹੋ? ਪਹਿਲਾਂ ਕੀਰਤਨ ਕਰਦੀ ਸੀ, ਹੁਣ ਤੱਕ ਵੀ ਥੋੜ੍ਹਾ ਜਿਹਾ ਆਉਂਦਾ, ਅਰਦਾਸ ਕਰ ਲੈਂਦੀ ਆ। ਹਾਂ, ਔਰ ਮੈਨੂੰ ਪਤਾ ਹੁੰਦਾ ਥੋੜ੍ਹਾ ਜਿਹਾ ਹੁਣ ਆਊਟ ਆਫ ਟੱਚ ਹੈ, ਪਰ ਮਨ 'ਚ ਤਾਂ ਹੁੰਦਾ ਹੀ ਆ। ਅੱਛਾ, ਫਿਰ ਕੀ ਹੋਇਆ? ਸੋ ਗ੍ਰੇਡ 4 'ਚ ਮੈਨੂੰ ਓਪਰਚੁਨਿਟੀ ਮਿਲੀ ਸੀਗੀ ਕਿ ਉਹਨਾਂ ਨੇ ਜਿਹੜੇ ਹੈਡ ਸੀਗੇ ਉਹਨਾਂ ਨੇ ਆਖਿਆ ਸੀ ਇਹ ਬੱਚੀ ਕਾਫੀ ਕਾਬਲ ਹੈ, ਇਹ ਗ੍ਰੇਡ 5 ਸਕਿਪ ਕਰ ਸਕਦੀ ਹੈ। ਐਂਡ ਉਸ ਵੇਲੇ ਤੇ ਇਹ ਗੱਲ ਹੈਗੀ 2009-2010, ਉਸ ਟਾਈਮ 'ਚ ਉਹ ਕੌਨਸੈਪਟ ਹੀ ਨਹੀਂ ਹੁੰਦਾ ਕਿ ਤੁਸੀਂ ਸਕਿਪ ਵੀ ਕਰ ਸਕਦੇ ਹੋ ਗ੍ਰੇਡ, ਹੈ ਨਾ, ਤੁਸੀਂ ਅਗਾਂਹ ਵੀ ਜਾ ਸਕਦੇ ਹੋ। ਸੋ ਉਸ ਟਾਈਮ 'ਤੇ ਸਾਨੂੰ ਲੈਟਰ ਮਿਲੀ, ਘਰੇ ਲੈ ਕੇ ਆਏ, ਪੈਰੈਂਟਸ ਨਾਲ ਡਿਸਕਸ ਕੀਤਾ ਕਿ ਇਹ ਵਧੀਆ ਮੂਵ ਹੈ ਸਾਡੇ ਲਈ, ਕਿ ਉਸ ਟਾਈਮ ਵੀ ਥੋੜ੍ਹਾ ਜਿਹਾ ਆਫ ਸੀ। ਪਰ ਅਸੀਂ ਆਖਿਆ ਯੂ ਨੋ ਵਾਟ, ਇਹ ਓਪਰਚੁਨਿਟੀ ਹੈ, ਕਦੀ ਨਾ ਨਹੀਂ ਕਰੀਦੀ ਓਪਰਚੁਨਿਟੀ ਨੂੰ। ਸੋ ਅਸੀਂ ਗ੍ਰੇਡ 5 ਨੂੰ ਸਕਿਪ ਕੀਤਾ ਅਤੇ ਗ੍ਰੇਡ 6 ਵੱਲ ਗਈ ਹਾਂ। ਸੋ ਮੇਰਾ 1 ਸਾਲ ਉੱਥੇ ਥੋੜ੍ਹਾ ਜਿਹਾ ਕੱਟਿਆ ਕਿ ਪਹਿਲਾਂ ਹੀ ਸਟਾਰਟ ਕਰ ਲਿਆ। ਐਂਡ ਆਈ ਥਿੰਕ ਉੱਥੇ ਤੋਂ ਥੋੜ੍ਹਾ ਜਿਹਾ ਉਹ ਕੀੜਾ ਸਟਾਰਟ ਹੋਇਆ ਕਿ ਯੂ ਨੋ ਵਟ, ਕਿ ਸਕਿਪ ਕਰ ਸਕਦੀ ਮੈਂ, ਸਕਿਪ ਕਰ ਸਕਦੀ ਹਾਂ। ਗ੍ਰੇਡ 8 'ਚ ਜਾ ਕੇ ਜਦੋਂ ਮੈਂ ਰੈਗੂਲਰ ਹਾਈ ਸਕੂਲ ਸਟਾਰਟ ਕੀਤਾ, ਮੈਂ ਆਈ ਸਵਿਚ ਕੋਨਲੈਂਡ ਪਾਰਕ ਸੈਕੰਡਰੀ। ਅਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਯੂ ਨੋ ਇਹ ਓਪਰਚੁਨਿਟੀ ਵੀ ਹੈਗੀ ਔਨਲਾਈਨ ਪੜ੍ਹਨ ਦੀ। ਪਹਿਲਾਂ ਸੇਲ ਅਕੈਡਮੀ ਸਰ ਕਨੈਕਟ ਹੁੰਦਾ ਸੀਗਾ, ਸੋ ਤੁਸੀਂ ਉੱਥੇ ਜਾ ਸਕਦੇ ਸੀਗੇ, ਮਿਲ ਵੀ ਸਕਦੇ ਸੀ ਆਪਣੇ ਟੀਚਰਸ ਨੂੰ। ਸੋ ਇਹ ਨਹੀਂ ਸੀਗਾ ਕੰਪਲੀਟਲੀ ਔਨਲਾਈਨ ਸੀ, ਪਰ ਤੁਸੀਂ ਹੋਮ ਸਕੂਲ ਸੀ। ਬਟ ਉਸ ਟਾਈਮ ਵੀ ਉਹ ਕੌਨਸੈਪਟ ਆਫ ਲੱਗਦਾ ਸੀ, ਵੀਅਰਡ ਲੱਗਦਾ ਸੀ। ਆਈ ਥਿੰਕ ਲੋਕਾਂ ਨੂੰ ਉਸ 2010-2011 'ਚ ਲੋਕ ਕਹਿੰਦੇ ਤੁਸੀਂ ਹੋਮ ਸਕੂਲਿੰਗ ਕਰ ਰਹੇ ਹੋ, ਤੁਸੀਂ ਰੈਗੂਲਰ ਬੱਚੇ ਨੂੰ ਰੈਗੂਲਰ ਸਕੂਲ 'ਚ ਪਾਓ, ਰਾਈਟ। ਸੋ ਉਸ ਤੋਂ ਬਾਅਦ ਅਸੀਂ ਦੇਖਿਆ ਓਕੇ ਠੀਕ ਹੈ, ਚਲੋ ਟਰਾਈ ਕਰ ਲੈਂਦੇ, ਟਰਾਈ ਕਰਨ 'ਚ ਕੀ ਹਰਜ ਹੈ, ਰਾਈਟ। ਟਰਾਈ ਕੀਤਾ, ਅਸੀਂ ਥੋੜ੍ਹਾ ਜਿਹਾ ਪਲਾਨ ਕੀਤਾ। ਮੈਂ ਤਾਂ ਉਹਦੇ ਫਨ 'ਚ ਸਟਾਰਟ ਕੀਤਾ ਸੀਗਾ। ਗ੍ਰੇਡ 8 ਐਂਡ ਗ੍ਰੇਡ 9 ਨੂੰ ਮਿਲਾ ਕੇ ਮੈਂ 6 ਮਹੀਨੇ 'ਚ ਖ਼ਤਮ ਕਰਤਾ ਸੀ। ਵਾਓ। ਬਿਕਾਜ਼ ਉਹ ਉਹਨਾਂ ਦੇ ਕੋਰਸ ਅਸਾਈਨਮੈਂਟਸ ਟਾਈਮ ਵਾਈਜ਼ ਨਹੀਂ ਸੀਗੇ ਕਿ ਤੁਸੀਂ 4 ਮਹੀਨੇ 'ਚ ਡੈਫੀਨਿਟਲੀ ਸਾਰਾ ਕੁਝ ਖਤਮ ਕਰਨਾ, ਤੁਸੀਂ ਆਪਣੇ ਪੇਸ 'ਤੇ ਕਰ ਸਕਦੇ ਸੀ। ਪਰ BC ਦਾ ਹੀ ਕਰਿਕੂਲਮ ਸੀ? ਹਾਂਜੀ, BC ਦਾ ਹੀ ਕਰਿਕੂਲਮ ਸੀ। ਇਹ ਸਰੀ ਸਕੂਲ ਦੀ ਡਿਸਟ੍ਰਿਕਟ ਤੋਂ ਹੀ ਸੀਗਾ, ਸਰੀ ਕਨੈਕਟ। ਸੋ ਇਟਸ ਅ ਪਬਲਿਕ ਸਕੂਲ ਐਂਡ ਤੁਸੀਂ ਦੇਖਦੇ ਹੋ ਕਿ ਤੁਸੀਂ ਆਪਣਾ ਟਾਈਮ ਯੂਟੀਲਾਈਜ਼ ਡਿਫਰੈਂਟਲੀ ਕਰ ਸਕਦੇ ਸੀਗੇ। ਤੁਹਾਨੂੰ ਜ਼ਰੂਰੀ ਨਹੀਂ ਸੀਗਾ ਕਿ ਤੁਹਾਨੂੰ 8 ਘੰਟੇ ਕਲਾਸ 'ਚ ਲਾਉਣੇ ਪੈਂਦੇ ਸੀਗੇ, ਤੁਸੀਂ ਆਪਣੇ ਅਸਾਈਨਮੈਂਟ ਆਪਣੇ ਹਿਸਾਬ ਨਾਲ ਕਰਦੇ ਸੀ। ਫਿਰ ਤਾਂ ਰੂਟੀਨ ਇਹ ਹੋਣਾ ਕਿ ਖਾਧਾ ਪੀਤਾ ਪੜ੍ਹੇ ਸੌਂਗੇ, ਖਾਧਾ ਪੀਤਾ ਪੜ੍ਹੇ ਸੌਂਗੇ, ਇਹੀ ਕੁਛ ਸੀ। ਤੁਸੀਂ ਸਵੇਰੇ ਇਹ ਅਸੀਂ ਆਪਣਾ ਡਿਸਪਲਿਨ ਡੈਫੀਨਿਟਲੀ ਰੱਖਿਆ ਸੀ ਕਿ 8 ਵਜੇ ਉੱਠ ਕੇ ਆਪਣਾ ਨਹਾ ਧੋ ਕੇ ਫਰੈਸ਼ ਹੋ ਕੇ ਆਪਣਾ ਪੜ੍ਹਨਾ ਹੈ, 2-3 ਘੰਟੇ ਲਾਉਣੇ, ਲੰਚ ਕਰਨਾ, ਫਿਰ 2-3 ਘੰਟੇ ਪੜ੍ਹਨਾ, ਦੈਨ ਆਪਣਾ ਸ਼ਾਮ ਨੂੰ ਆ ਕੇ ਕੁਛ ਆਪਣੀ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ ਸੀ। ਅਸੀਂ ਆਪਣੇ ਇਸ ਪਾਸੇ ਰੂਟੀਨ ਰੱਖਿਆ ਸੀ, ਪਰ ਕੁਛ ਡਿਫਰੈਂਟ ਇਹ ਸੀਗਾ ਕਿ ਅਸੀਂ ਆਪਣੇ ਹਿਸਾਬ ਨਾਲ ਕਰ ਰਹੇ ਸੀ, ਆਪਣੀ ਪਲੈਨਿੰਗ ਦੇ ਹਿਸਾਬ ਨਾਲ ਕਰ ਰਹੇ ਸੀ। ਸੋ ਜਦੋਂ ਮੈਂ ਦੇਖਿਆ ਕਿ ਮੈਂ 6 ਮਹੀਨਿਆਂ 'ਚ 2 ਗ੍ਰੇਡ ਖਤਮ ਕਰ ਲਏ ਸੀ, ਆਲਮੋਸਟ 1.5, ਮੈਂ ਕਿਹਾ ਹੁਣ ਫਾਇਦਾ ਇਹ 'ਚ ਹੀ ਹੈ ਕਿ ਇਹਨੂੰ ਹੀ ਪਰਸੂ ਕਰੀ ਜਾਈਏ। ਵਾਪਸ ਜਾਂਦਾ ਲਾਈਕ ਏਜ ਵਾਈਜ਼ ਵੀ ਮੈਂ ਹੁਣ ਛੋਟੀ ਜ਼ਿਆਦਾ ਹੋ ਗਈ ਸੀ, 2 ਸਾਲ ਦਾ ਫਰਕ ਪੈ ਗਿਆ ਸੀ, 2.5 years। ਸੋ ਮੈਂ ਕਿਹਾ ਯੂ ਨੋ ਵਾਟ, ਆਪ ਕਿੰਨੇ ਸਾਲ ਦੇ ਸੀ ਤੇ ਕਿਹੜੀ ਕਲਾਸ 'ਚ ਸੀ ਹੁਣ ਤੁਸੀਂ? ਮੈਂ ਜਦੋਂ ਗ੍ਰੇਡ 8 ਸਟਾਰਟ ਕੀਤਾ ਸੀ, ਮੈਂ ਆਲਰੇਡੀ 1 ਸਾਲ ਛੋਟੀ ਸੀ, ਮਤਲਬ 12 ਸਾਲ ਦੀ ਸੀ। ਯੂਜਲੀ ਜੋ 13-14 ਸਾਲ ਦੇ ਹੁੰਦੇ ਸੀ। ਜਦੋਂ ਗ੍ਰੇਡ 9 ਫਿਨਿਸ਼ ਕੀਤਾ, ਮੈਂ ਹਜੇ ਸਿਰਫ 12 ਸਾਲ ਦੀ ਸੀ। ਵਾਓ। ਸੋ then we're like, we'll pursue this and which we played around with a lot. We saw that this is the course that we want to go ahead and show, and at that time ਅਸੀਂ healthcare ਬਾਰੇ ਹੀ ਸੋਚ ਰਹੇ ਸੀਗੇ, healthcare line 'ਚ ਜਾਣਾ। ਤੁਸੀਂ ਆਖਿਆ ਸੀ ਡਾਕਟਰ ਬਾਰੇ ਸੋਚਿਆ, ਕੁਛ ਹੋਰ ਬਾਰੇ ਸੋਚਿਆ, ਅਸੀਂ ਸੋਚਦੇ ਰਹੇ। ਸਾਡੀ ਇੱਕ ਕਜ਼ਨ ਵੀ ਸੀ, ਉਹਨੇ ਡੈਂਟਲ ਹਾਈਜੀਨ ਕੀਤੀ ਸੀ। ਸੋ ਅਸੀਂ ਆਖਿਆ ਯੂ ਨੋ ਵਾਟ, ਡੈਂਟਲ ਹਾਈਜੀਨ ਇਜ਼ ਅ ਗੁੱਡ ਪ੍ਰੋਫੈਸ਼ਨ, ਅਸੀਂ ਇਸ ਵੱਲ ਪਰਸਿਊ ਕਰਦੇ ਹਾਂ। ਐਂਡ ਉਸੇ ਚੱਕਰ 'ਚ ਆਈ ਗ੍ਰੈਜੂਏਟ ਹਾਈ ਸਕੂਲ ਐਟ 16 ਐਂਡ ਦੈਨ ਆਪਣੇ 1 ਸਾਲ ਦੇ ਕੋਰਸਿਸ ਕੀਤੇ। ਉਹ ਵੀ ਕੁਛ ਔਨਲਾਈਨ ਕੀਤਾ ਸੀ, ਕੁਛ ਡਗਲਸ ਕਾਲਜ ਤੋਂ ਵੀ ਕੀਤਾ ਸੀ। ਦੈਨ ਮੈਂ I think I was the youngest at the time. At 18 years old, I got into dental hygiene program. Wow. Which was in 2018. And that was a 1.5-year program, 18-month program that we did. And I graduated at 19 years old. To put it in perspective for everyone, that at 18 years old, people are graduating high school. And I finished it with a 3-year program, essentially, because 1-year university courses and 2-year diploma. So I finished 3 years of university. Wow, 3 ਸਾਲ ਅੱਗੇ ਲੰਘੇ ਤੁਸੀਂ। ਹਾਂਜੀ। ਸੋ ਉਸ ਟਾਈਮ 'ਤੇ ਹੁਣ ਜਦੋਂ ਬੰਦਾ ਉਸ ਰੇਸ 'ਚ ਹੁੰਦਾ ਕਿ ਇੰਨੀ ਛੇਤੀ ਕਰ ਲਿਆ, ਇੰਨੀ ਛੇਤੀ ਕਰ ਲਿਆ, ਦੈਨ ਤੁਸੀਂ ਸੋਚਦੇ ਹੋ ਕਿ ਕਿਸ ਪਾਸੇ how else can I utilize my time better? So ਮੈਂ ਆਪਣੀ ਬੈਚਲਰ ਹੈਲਥ ਸਾਇੰਸ ਕੀਤੀ, ਨਾਲ ਦੀ ਨਾਲ ਫੁੱਲ ਟਾਈਮ ਕੰਮ ਵੀ ਕੀਤਾ। ਸੋ ਫੁੱਲ ਟਾਈਮ ਕੰਮ ਕੀਤਾ, ਫੁੱਲ ਟਾਈਮ ਪੜ੍ਹੇ ਵੀ।
ਇੱਕ ਸਾਲ 'ਚ ਉਹ ਖ਼ਤਮ ਕਰ ਦਿੱਤਾ ਸੀਗਾ ਦੈਨ April 2021 'ਚ ਮੈਂ ਆਪਣੀ ਬੈਚਲਰ ਹੈਲਥ ਸਾਇੰਸ ਕਰ ਲਈ at the age of 21 ਐਂਡ ਰਾਈਟ ਅਵੇ ਸਟਾਰਟ ਕਰ ਲਿਆ ਸੀ ਆਪਣਾ ਮਾਸਟਰਸ ਬਿਕਾਜ਼ ਮੈਨੂੰ ਟੀਚਿੰਗ ਦਾ ਜਜ਼ਬਾ ਆਈ ਥਿੰਕ ਸ਼ੁਰੂ ਤੋਂ ਹੀ ਸੀ ਛੋਟੀ ਹੁੰਦੀ ਹੋਈ ਬਟ ਪਤਾ ਨਹੀਂ ਸੀਗਾ ਕਿ ਉਸ ਵੱਲ ਪੈਸ਼ਨ ਕਿੱਦਾਂ ਜਾਊਗਾ ਪਰ ਜਦੋਂ ਮੈਂ ਡੈਂਟਲ ਹਾਈਜੀਨ 'ਚ ਗਈ ਸੀ ਉਦੋਂ ਹੀ ਮੇਰਾ ਪੈਸ਼ਨ ਸੀਗਾ ਕਿ ਮੈਂ ਟੀਚਿੰਗ ਵੱਲ ਜਾਣਾ ਮੈਂਟਰਿੰਗ ਵੱਲ ਜਾਣਾ ਲੋਕਾਂ ਨੂੰ ਸਿਖਾਉਣਾ ਹੈਲਪ ਕਰਾਉਣਾ ਸੋ ਮੈਂ ਆਪਣੀ ਮਾਸਟਰਸ ਵੱਲ ਪਰਸੂ ਕੀਤਾ ਸੋ ਐਟ August of 2021 till May of 2023 I finished my master's in Masters of Science in Dental Hygiene from Eastern Washington University, which is full-time program, 2 years, and I was working full-time for 2 years. So I was really dedicated towards my goal to get it done, which I think in return made it easier for her to see that I did so much. So she got motivated. I think that's how it helped, even though we had 2 different starts. ਸਿਮਰਤ ਤੁਸੀਂ ਫਿਰ ਆਪਣੀ ਵੱਡੀ ਭੈਣ ਤੋਂ ਪ੍ਰਭਾਵਿਤ ਹੋਏ ਇੰਸਪਾਇਰ ਹੋ ਕੇ ਕੀਤਾ Yeah, of course. It made the inspiration. Any like when I saw first I was kind of against online school, homeschool karna, right? I was like, you know what? Why? Like, I want to be like the other kids. Main high school karni hai. And then I saw that 19 saal di dental hygiene kar li. I was like, you know what? And she's 5 years older than me. So I was like, you know what? Main bhi kuch kara, right? And sari support si family ton, which was a very helpful thing because otherwise kalle back ke tusi nahi kar sakte. You need that family support. ਮੈਨੂੰ ਤੁਸੀਂ ਦੋਨੇ ਜਣੀਆਂ ਦੱਸੋ ਹਾਂਜੀ ਵੀ ਜਿਹੜਾ 14-15 ਸਾਲ ਦਾ ਬੱਚਾ ਤਾਂ ਇਸ ਤਰ੍ਹਾਂ ਇਮੈਜਿਨ ਨਹੀਂ ਕਰ ਸਕਦਾ ਕਿ ਤੁਹਾਡੇ ਡੈਡੀ ਮੰਮੀ ਤੁਹਾਨੂੰ ਪਲਾਨ ਕਰਦੇ ਸੀ ਵੀ ਹੁਣ ਤੂੰ ਐਂ ਕਰ ਲਾ ਹੁਣ ਤੂੰ ਐਂ ਕਰ ਲਾ ਹੁਣ ਤੂੰ ਐਂ ਕਰ ਲਾ ਜਾਂ ਕਿ ਤੁਹਾਨੂੰ ਕੁਦਰਤ ਦੀ ਬਖਸ਼ਿਸ਼ ਹੈ ਤੁਸੀਂ ਆਪ ਹੀ ਫਿਗਰ ਆਊਟ ਕਰਦੇ I think it takes a village to make people. So definitely our parents are the biggest support. Without their support, yes, ਅਸੀਂ ਕੁਝ ਤਾਂ ਕਰ ਸਕਦੇ ਹਾਂ ਪਰ ਗਾਈਡੈਂਸ ਡੈਫੀਨਿਟਲੀ ਸਾਡੇ ਪੇਰੈਂਟਸ ਤੋਂ ਮਿਲਦੀ ਹੈ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਸਾਡਾ ਮਾਈਂਡਸੈਟ ਥੋੜ੍ਹਾ ਜਿਹਾ ਅਲੱਗ ਸੀ ਡਿਫਰੈਂਟ ਬੱਚਿਆਂ ਨਾਲੋਂ ਫੋਰ ਐਗਜ਼ਾਮਪਲ ਜੇ ਅਸੀਂ ਗ੍ਰੇਡ 1 'ਚ ਅਸੀਂ ਜਾ ਰਹੇ ਹਾਂ ਅਗਲੇ ਸਾਲ ਅਸੀਂ ਉਹਦੀ ਪੜ੍ਹਾਈ ਸਮਰ 'ਚ ਹੀ ਸਟਾਰਟ ਕਰ ਦਿੰਦੇ ਸੀਗੇ ਅਸੀਂ ਉਹਦੀ ਐਕਟੀਵਿਟੀ ਬੁੱਕਸ ਲੈ ਕੇ ਆਉਂਦੇ ਸੀਗੇ ਅਸੀਂ ਜੇ ਅਸੀਂ ਗ੍ਰੇਡ 5 'ਚ ਜਾਣਾ ਅਸੀਂ ਉਹ ਗ੍ਰੇਡ 5 ਦਾ ਜਿਹੜਾ ਸਤੰਬਰ 'ਚ ਜਾਣਾ ਅਸੀਂ ਸਮਰ 'ਚ ਹੀ ਸਟਾਰਟ ਕਰਦੇ ਸੀ ਸਾਡਾ ਸਮਰ ਸਕੂਲ ਉਹੀ ਹੁੰਦਾ ਸੀਗਾ ਘਰੇ ਬਹਿ ਕੇ ਆਪਣਾ ਵਰਕਸ਼ੀਟਸ ਕਰਨੀਆਂ ਆਪਣਾ ਦਿਮਾਗ ਨੂੰ ਬਿਜ਼ੀ ਰੱਖਣਾ ਸੋ ਦੈਟਸ ਆਈ ਥਿੰਕ ਦੈਟ ਉਸ ਮਾਈਂਡਸੈਟ ਤੋਂ ਛੋਟੀ ਸੀਗਾ ਕਿ ਅਸੀਂ ਸਮਰ 'ਚ ਅਸੀਂ ਛੁੱਟੀਆਂ ਨਹੀਂ ਮਨਾਉਣੀਆਂ ਹਾਂ ਛੁੱਟੀ ਤਾਂ ਡੈਫੀਨਿਟਲੀ ਮਨਾਉਣੀ ਹੈ ਪਰ ਇਹ ਹੈ ਕਿ ਆਪਣਾ ਰੂਟੀਨ ਨਹੀਂ ਖਰਾਬ ਕਰਨਾ ਇਸ ਤੋਂ ਐਕੈਡੈਮਿਕ ਅਚੀਵਮੈਂਟ ਤਾਂ ਤੁਹਾਡੀ ਕਮਾਲ ਦੀ ਹੈ ਪਰ ਇਸ ਤੋਂ ਬਿਨਾਂ ਬਾਕੀ ਦੀਆਂ ਐਕਟੀਵਿਟੀਜ਼ ਬਾਰੇ ਤੁਹਾਨੂੰ ਪਤਾ ਕੋਈ ਫਿਲਮਾਂ ਦੇਖਣ ਦਾ ਸ਼ੌਕ ਨੱਚਣ ਗਾਉਣ ਦਾ ਸ਼ੌਕ ਭੰਗੜਾ ਪਾਉਣ ਦਾ ਸ਼ੌਕ ਕਥਕਲੀ ਜਾਂ whatever during high school ਮੇਰਾ ਸ਼ੌਕ ਸੀ like ਅਸੀਂ ਬਹੁਤ volunteer ਕਰਦੇ ਸੀ right so ਇੱਕ ਸ਼ੌਕ ਮੇਰਾ ਸੀ ਡਾਂਸ ਕਰਨਾ ਉਹ ਸਾਰਾ ਪਰਫੋਰਮ ਕਰਨਾ so during ਮੈਂ grade at 8 or 9 ਮੈਂ ਸੀ so I went to it's called Royal Canadian Theatre so ਅਸੀਂ 4 ਮਹੀਨੇ ਉਹ ਪ੍ਰੈਕਟਿਸ ਕੀਤੀ ਹੈ ਬੜੀ ਪ੍ਰੈਕਟਿਸ ਕੀਤੀ ਹੈ like ਸ਼ੋਅ ਪਰਫੋਰਮ ਕਰਨ ਵਾਸਤੇ and then ਅਸੀਂ ਪਰਫੋਰਮ ਕੀਤਾ ਸਰੀ ਆਰਟ so ਥੋੜ੍ਹਾ ਜਿਹਾ ਸਾਈਡ ਸੀ so ਥੋੜ੍ਹਾ ਜਿਹਾ ਬੈਲੈਂਸ ਹੋਇਆ right so not just pray ਕਰਨਾ ਸੋ ਥੋੜ੍ਹਾ ਜਿਹਾ ਬੈਲੈਂਸ ਸੀ ਮੇਰੇ ਕੋਲ ਦੈਟ ਮੈਂ ਇਹ ਥੋੜ੍ਹਾ ਜਿਹਾ ਸ਼ੌਕ ਪੂਰਾ ਵੀ ਕੀਤਾ ਪਲੱਸ ਡਾਂਸਿੰਗ ਦਾ ਮੇਰਾ ਹਾਂ ਡਾਂਸਿੰਗ ਦਾ ਬੇਕਿੰਗ ਦਾ ਕੁਕਿੰਗ ਦਾ ਸਾਰਾ ਸ਼ੌਕ ਖਾਣਾ ਬਣਾ ਲੈਂਦੇ ਤੁਸੀਂ ਹਾਂਜੀ ਤੁਹਾਡੇ ਮੰਮੀ ਨੇ ਸਿਖਾਇਆ like my mom taught me how to do and then just shock see I would see my mom in the kitchen like cooking I was like main bhi banana right so first I saw my mom like I think the first sabji mein like cook kiti si as like my mom making paneer di sabji or like tawa wala so I was like you know what main bhi banana I'm going to make it better made it and everybody's like wow tu ਕੁੱਕ ਵੀ ਕਰ ਸਕਦੀ ਹਾਂ ਲਾਈਕ ਯਾ ਮੈਂ ਬਣਾ ਸਕਦੀ ਹਾਂ ਯਾ ਐਕਚੁਅਲੀ ਸਾਨੂੰ ਜ਼ਿਆਦਾ ਟਾਈਮ ਮਿਲ ਗਿਆ ਸੀਗਾ ਕਰਨ ਨੂੰ ਜੇ ਤੁਸੀਂ ਆਪਣੇ ਹਿਸਾਬ ਨਾਲ ਸਕੈਜੂਲ ਰੱਖਦੇ ਹੋ ਆਪਣੇ ਟਾਈਮ ਦੇ ਹਿਸਾਬ ਨਾਲ ਪੜ੍ਹਦੇ ਹੋ ਤੁਹਾਨੂੰ 9 to 5 ਜੋਬ ਵਾਂਗੂ ਨਹੀਂ ਹੁੰਦਾ ਐਨੀ ਮੋਰ ਕਿ ਹੁਣ ਬੱਚੇ ਸਕੂਲ 8 to 3 ਨੂੰ ਜਾਂਦੇ ਆ ਸਾਨੂੰ ਐਕਚੁਅਲੀ ਦਿਨੇ ਟਾਈਮ ਮਿਲ ਜਾਂਦੇ ਸੀ ਦੂਜੀ ਚੀਜ਼ਾਂ ਕਰਨ ਨੂੰ ਜੈਸੇ ਮੈਂ ਆਲਮੋਸਟ ਲਾਈਕ 300 ਆਵਰਸ ਆਫ ਵੋਲੰਟੀਅਰ ਸਰਵਿਸ ਕੀਤਾ ਸੀ ਆਪਣੇ 2 ਸਾਲਾਂ ਦੇ ਵਿੱਚ ਮੈਂ ਸਰੀ ਲੀਡਰਸ਼ਿਪ ਯੂਥ ਕਾਊਂਸਲ 'ਚ ਸੀਗੀ ਸਿਟੀ ਦੇ ਸਰ ਦੇ ਨਾਲ ਤੁਹਾਡੇ ਸਰੀ ਲੀਡਰਸ਼ਿਪ ਐਕਸ਼ਨ ਕਾਨਫਰੰਸ 'ਚ ਵੀ ਕੀਤਾ ਸੀ ਸਿਟੀ ਦੇ ਸਰ ਮੈਂ ਤੁਹਾਡੇ ਨਾਲ ਵੀ ਕੀਤਾ ਇੱਕ ਰੇਡੀਓਥੋਨ ਵਾਕਾਥੋਨ ਮੈਂ ਕੀਤਾ ਸੀ 2015 ਦੇ ਵਿੱਚ ਯਾ ਸੋ ਆਈ ਥਿੰਕ ਸਾਨੂੰ ਇਹ ਨਹੀਂ
ਸਾਨੂੰ ਜ਼ਿਆਦਾ ਹਾਂਜੀ ਪੜ੍ਹਾਈ 'ਤੇ ਫੋਕਸ ਤੇ ਸੀਗਾ, ਪਰ ਸਾਨੂੰ ਟਾਈਮ ਵੀ ਮਿਲ ਗਿਆ ਸੀ ਦੂਜੀ ਚੀਜ਼ਾਂ ਵੱਲ ਫੋਕਸ ਕਰਨਾ। ਸਾਨੂੰ ਅਸੀਂ ਕੁਛ ਟਰਾਈ ਕਰਨ ਲਈ ਅਸੀਂ ਆਪਣਾ ਫਿਟਨੈਸ ਵੱਲ ਵੀ ਸੋਚਿਆ ਸੀਗਾ ਕਿ ਅਸੀਂ ਤੁਸੀਂ ਜ਼ੁੰਬਾ ਕਲਾਸਿਸ ਕਰਦੇ ਹਾਂ ਜਾਂ ਟਾਈਕਵਾਂਡੋ ਕਰਦੇ ਹਾਂ। ਮੈਂ ਜੋਬ ਵੀ ਕਰਦੀ ਹੁੰਦੀ ਸੀਗੀ। ਆਈ ਯੂਜ਼ ਟੂ ਵਰਕ ਐਟ ਮੈਕਡੋਨਲਡਸ ਐਟ 16 ਰਾਈਟ। ਸੋ ਆਪਣੇ ਵਾਸਤੇ ਵੀ ਥੋੜ੍ਹੇ ਜਿਹੇ ਕਾਬਲ ਹੋਣਾ ਕਿ ਖੜ੍ਹੇ ਹੋਣਾ ਕਿ ਕੁਛ ਕਰਨਾ। ਤੁਹਾਨੂੰ ਇਹ ਓਪਰਚੁਨਿਟੀਜ਼ ਮਿਲ ਜਾਂਦੀ ਹੋਰ ਵੱਧ ਜਾਂਦੀਆਂ ਕਿ ਤੁਸੀਂ ਆਪਣੇ ਟਾਈਮ ਨਾਲ ਪੜ੍ਹ ਵੀ ਸਕਦੇ ਹੋ, ਕੰਮ ਵੀ ਕਰ ਸਕਦੇ ਹੋ ਅਤੇ ਆਪਣੀ ਦੂਸਰੀ ਕਰਿਕੂਲਮ ਐਕਟੀਵਿਟੀਜ਼ ਵੀ ਫੋਕਸ ਕਰ ਸਕਦੇ ਹੋ। ਸਿਮਰਨ, ਤੁਹਾਡੀ ਭੈਣ ਜੀ ਇੱਕ ਬੜੀ ਬਰੀਕ ਗੱਲ ਕੀਤੀ ਆ ਕਿ ਜਿਹੜੇ 9 to 5 ਜਾਂ 8 to 3 ਸਕੂਲ ਜਾਂਦੇ ਬੱਚੇ, ਉਹਦੇ ਨਾਲੋਂ ਤੁਹਾਡੇ ਕੋਲ ਟਾਈਮ ਜ਼ਿਆਦਾ ਬਚ ਜਾਂਦਾ ਸੀ। ਉਹ ਤਾਂ ਇੰਨੇ ਘੰਟੇ ਉੱਥੇ ਜਾਣਾ ਹੀ ਆ ਉਹਨਾਂ ਨੇ ਸਕੂਲ, ਪਰ ਐਕਚੁਅਲ ਪੜ੍ਹਾਈ ਜਿਹੜੀ ਆ ਮੇਰਾ ਖਿਆਲ ਉਹ ਤਾਂ ਘੱਟ ਹੁੰਦੀ ਹੈ। ਤੁਸੀਂ ਘਰੇ ਰਹਿ ਕੇ ਥੋੜ੍ਹੇ ਟਾਈਮ 'ਚ ਵੱਧ ਅਚੀਵਮੈਂਟ ਇਸ ਕਰਕੇ ਕਰ ਲਈ ਕਿ ਤੁਸੀਂ ਆਪਣੇ ਤਰੀਕੇ ਨਾਲ ਪੜ੍ਹਦੇ ਸੀ। ਮੈਂ ਹਾਈ ਸਕੂਲ 2 ਸਾਲ ਗਈ ਸੀ। ਦ ਸਟੂਡੈਂਟਸ ਓਵਰ ਦੇਅਰ ਦੇ ਵਰ ਕਾਈਂਡ ਆਫ ਟਾਇਰਡ। 8 ਵਜੇ ਅਸੀਂ ਕਿਉਂ ਆਏ ਹੈ, ਉਹਦਾ ਲਾਈਕ their brain is not working at that time. They're like, हाँ, ਅਸੀਂ school ਜਾਣਾ. They kind of think like, ਅਸੀਂ school ਨਹੀਂ ਜਾਣਾ. It's like kind of like a chore. But when you have, because you don't have your own schedule, and ਤੁਹਾਡੇ ਕੋਲ own schedule ਹੈਗਾ, ਅਸੀਂ 8 time ਕਰਨਾ, then ਅਸੀਂ ਇਹ ਵੀ ਕਰਨਾ, then ਥੋੜੀ ਜਿਹੀ flexibility ਹੁੰਦੀ ਹੈ, you know, ਅਸੀਂ like, then it's a little more fun then too, like, okay, we get to create our own schedule. We're not forced by teacher ਨਾਲ, like, very important. ਸੁੱਤੇ ਨਹੀਂ ਉੱਠਣਗੇ 10 ਵਜੇ ਤੱਕ, ਫਿਰ ਜੇ ਇਸ ਤਰ੍ਹਾਂ ਹੋ ਗਿਆ। Exactly. ਵਾਪਸ ਆਏਗਾ ਅਸੀਂ 7 ਵਜੇ ਉੱਠਣਾ, ਤੁਸੀਂ ਕਿਉਂ ਲੇਟ ਉੱਠ ਰਹੇ ਹੋ? 8-9 ਵਜੇ ਸਾਡੇ ਲੇਟ ਸੀ ਸਾਡੇ ਵਾਸਤੇ। ਸੋ ਆਈ ਥਿੰਕ ਹੁਣ ਤੱਕ ਲੇਟ ਹੈ। ਸੋ ਆਈ ਥਿੰਕ ਦੈਟਸ ਵਾਈ ਅਸੀਂ ਥੋੜ੍ਹਾ ਜਿਹਾ ਹੈਬਿਟ ਸੀ, ਲਾਈਕ ਅਰਲੀ ਉੱਠਣਾ, ਕੁਛ ਕਰਨਾ। ਸੋ ਯਾ ਲੜ ਵੀ ਪੈਂਦੀਆਂ ਸੀ ਤੁਸੀਂ ਆਪਸ ਵਿੱਚ? ਹੁਣ ਭੈਣਾਂ 'ਚ ਤਾਂ ਥੋੜ੍ਹੀ ਬਹੁਤ ਹੁੰਦੀ ਰਹਿੰਦੀ, ਪਰ ਇਹ ਨਹੀਂ ਕਦੀ ਸੀਗਾ ਕਿ ਆਈ ਥਿੰਕ ਇਹ 5 ਸਾਲ ਦਾ ਗੈਪ ਵੀ ਹੈ ਥੋੜ੍ਹਾ ਜਿਹਾ ਕਿ ਇਹ ਕਿ ਲਾਈਕ ਓਬਵੀਅਸਲੀ ਮੈਂ ਹੁਣ ਛੋਟੀਆਂ ਚੀਜ਼ਾਂ ਪਿੱਛੇ ਨਹੀਂ ਲੜੂੰਗੀ ਇਹਦੇ ਨਾਲ, ਰਾਈਟ। ਇਹ ਸਮਝਦਾਰੀ ਹੁੰਦੀ ਹੈ ਅਤੇ ਬਟ ਇਹ ਹੈ ਕਿ ਪਿਆਰ ਬਹੁਤ ਹੈ ਆਪਸ 'ਚ। ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਦਿਸ ਜਾਂਦਾ ਸਾਡੇ ਆਪਸ 'ਚ ਬਹੁਤ ਪਿਆਰ ਹੈ। ਤਾਂ ਹੁਣ ਅਸੀਂ ਇਹ ਸਾਨੂੰ ਕਾਫੀ ਅਸੀਂ ਫਾਇਦੇਮੰਦ 'ਚ ਸੋਚਦੇ ਹਾਂ ਕਿ ਅਸੀਂ ਇੱਕੋ ਪ੍ਰੋਫੈਸ਼ਨ 'ਚ ਆ ਤਾਂ ਸਾਰੀ ਉਮਰ ਥੋੜ੍ਹਾ ਜਿਹਾ ਅਸੀਂ ਬੌਂਡਡ ਆ ਇਨ ਅ ਵੇ ਕਿ ਅਸੀਂ ਇੱਕੋ ਪ੍ਰੋਫੈਸ਼ਨ 'ਚ ਆ, ਇੱਕੋ ਚੀਜ਼ 'ਚ ਕਰਨ, ਜੋ ਮਰਜ਼ੀ ਹੋ ਜਾਏ ਅਸੀਂ ਇੱਕ ਦੂਜੇ ਨਾਲ ਗੱਲ ਕਰ ਸਕਦੇ। ਕੋਈ ਲਾਈਫ 'ਚ ਪ੍ਰੋਬਲਮ ਚੱਲ ਰਹੀ ਹੈ, ਆਈ ਥਿੰਕ ਇਹ ਹੈ। ਇਹ ਤਾਂ ਵੱਡੇ ਬੌਸ ਰਾਊਂਡ ਕਰਦੇ ਰਹਿੰਦੇ ਥੋੜ੍ਹਾ ਜਿਹਾ ਹੁੰਦਾ ਹੈ। ਦੈਟਸ ਦ ਲਾਈਕ ਪ੍ਰੋਪਸ ਆਫ ਬੀਇੰਗ ਓਲਡਰ ਲਾਈਕ ਸਿਬਲਿੰਗ, ਬਟ ਨਹੀਂ। ਤੁਸੀਂ ਰੁੱਸ ਵੀ ਜਾਂਦੇ ਸੀ ਫਿਰ? ਹਾਂ, ਥੋੜ੍ਹਾ ਜਿਹਾ ਹੁੰਦਾ ਹੈ ਵੀ, ਬਟ ਨੋ, ਮੈਂ ਵੈਨ ਦੀਦੀ ਆਖਦੀ ਹੈ ਯੂਜਲੀ ਲਾਈਕ ਸੈਂਸ, like she says it with some sense, like, oh, okay, didi okay karna pena hun, because otherwise she's like, main papa nu bula, and I'm like, okay, main kar lungi, okay. So thoda ja hunda, but no, asi if we argue 2 minute asi okay theek a, like edna sada relationship ਅਸੀਂ ਮੰਨ ਜਾਂਦੇ 5 ਮਿੰਟ ਆਪਸ 5 ਮਿੰਟ ਮੰਨ ਜਾਂਦੇ ਅਸੀਂ ਠੀਕ ਆ। ਤੇ ਸਿਮਰਨ, ਅਖੀਰ 'ਚ ਕੀ ਕਹਿਣਾ ਚਾਹੋਗੇ ਖਾਸ ਤੌਰ 'ਤੇ ਤੁਸੀਂ ਆਪਣੇ ਹਾਣ ਦੀਆਂ ਹੋਰ ਲੜਕੀਆਂ ਤੇ ਲੜਕਿਆਂ ਨੂੰ? Honestly, gain any success, you want to do something, you need to have the mindset for it. You need to have the discipline for it. Education is important for us, and it gives you a sense of confidence, self-esteem, and I've gained that in the last 5-6 years that I've gone through this experience. My only advice for the rest of them and everyone else is, if someone wants to do something, don't harp in their way. Support them the best you can, because the person just needs a little bit of that 10% push from the other family members, and that's all they need. And that's what gets you successful. And when it comes to finding something you want to do, I say just volunteer your time, go request your time, especially in high school. People, if you want to go for accounting, go volunteer in accounting office. If you want to go for somewhere in healthcare, go volunteer there. People will give you your voluntary letters for that. They will give you recognition for that. But I felt like when I was in my teenage phase, I had the most time, and I utilized the time the best I could, which made me the person I am today. So you have a passion, go for that passion, but do your research, do your homework. Betty, thank you very much for coming here. Thank you.